बदू
ਹਰ ਮੰਦਰ ਹਟ ਨਾਲੇ ਸੋ ਹੈ ਜਿਸ ਵਿੱਚ ਨਾਮ ਨਿਵਾਸੀ ਰਾਮ ਸੰਤ ਭਗਤ ਹਰ ਨਾਮ ਅਰਾਦੇ ਕੱਟੀਏ ਜਮ ਕੀ ਪਾਸੀ ਰਾਮ ਕਾਟੀ ਜਮ ਪਾਸੀ ਤਬ ਅਵਨਾਸੀ ਹਰ ਹਰ ਨਾਮ ਤੇ ਆਏ ਸਗਲ ਸਮਗਰੀ ਪੂਰਨ ਹੋਈ ਮਨ ਇੱਛੇ ਫਲ ਪਾਏ ਸੰਤ ਸੱਜਣ ਸੁਖ ਮਾਣੇ ਰਲੀਆਂ ਦੁੱਖ ਦਰਦ ਪ੍ਰਮਨਾਸੀ ਸ਼ਬਦ ਸੁਵਾਰੇ ਸਤਿਗੁਰ ਪੂਰੇ ਨਾਨਕ ਸਦ ਬਲ ਜਾਸੀ ਨਾਨਕ ਸਦ ਬਲ ਜਾਸੀ ਦਿੱਖੇ ਸਭੇ ਥਾਵ ਦਿੱਖੇ ਸਭੇ ਥਾਵ ਨਹੀਂ ਨਹੀਂ ਤੁਦ ਜਿਹਾ ਗੁਰੂ ਅਰਜਨ ਦੇਵ ਸਾਹਿਬ ਦੀ ਸੰਗਤਾਂ ਦਾ ਅਥਾਹ ਪਿਆਰ ਸ਼ਰਧਾ ਦੇਖ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੋਭਾ ਕਰ ਰਹੇ ਨੇ। ਮੈਂ ਸਾਰੇ ਅਸਥਾਨ ਡਿੱਠੇ ਨੇ ਪਰ ਅੰਮ੍ਰਿਤਸਰ ਵਰਗਾ ਕੋਈ ਅਸਥਾਨ ਨਹੀਂ ਡਿੱਠਾ। ਪਰਮੇਸ਼ਰ ਸਰੂਪ ਗੁਰੂ ਰਾਮਦਾਸ ਜੀ ਨੇ ਇਸ ਨਗਰੀ ਦੀ ਉਸਾਰੀ ਕਰਵਾਈ। ਇਸ ਦੀ ਸੋਭਾ ਕਥਨੀ ਤੋਂ ਬਾਹਰ ਬਸ ਇੰਨਾ ਕਹਿ ਲਈਏ ਜੋ ਵੀ ਆਉਂਦਾ ਏ ਝੋਲੀਆਂ ਭਰ ਕੇ ਜਾਂਦਾ ਏ। ਅਸਤ ਸੰਗੀਓ ਇਸੇ ਲਈ ਅਸੀਂ ਹਰ ਰੋਜ਼ ਅਰਦਾਸ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ ਮੰਗ ਕਰਦੇ। ਸੂਰਜ ਪ੍ਰਕਾਸ਼ ਦੇ ਲਿਖਾਰੀ ਗੁਰੂ ਰਾਮਦਾਸ ਜੀ ਦੇ ਘਰ ਦੀ ਸੋਭਾ ਕਰਦੇ ਹੋਏ ਇਤਿਹਾਸ ਦੇ ਪੰਨਿਆਂ ਤੇ ਲਿਖ ਰਹੇ ਨੇ। ਸਿੱਧੂ ਕੁਲਮੇ ਜਾਟ ਏਕ ਭੁੱਲਰੀਏ ਸੁਭਗੋਤ ਆਦਮ ਜਿਸ ਕੋ ਨਾਮ ਹੈ ਘਰ ਸੰਤੇ ਨਹੀਂ ਹੋਤ। ਗੁਰੂ ਰਾਮਦਾਸ ਜੀ ਦੇ ਸਮੇਂ ਇੱਕ ਆਦਮ ਨਾਮ ਦਾ ਬਹੁਤ ਹੀ ਧਨੀ ਜਿਮੀਦਾਰ ਹੋਇਆ ਹੈ। ਘਰ ਵਿੱਚ ਸੁੱਖ ਤੇ ਬਹੁਤ ਨੇ ਪਰ ਕੋਈ ਔਲਾਦ ਨਾ ਹੋਣ ਕਰਕੇ ਉਦਾਸ ਰਹਿੰਦਾ ਹੈ। ਇਸ ਦੀ ਮਿੱਤਰਤਾ ਇੱਕ ਗੁਰਸਿੱਖ ਦੇ ਨਾਲ ਹੈ। ਇੱਕ ਜਾਂ ਇੱਕ ਦਿਨ ਦੋਨੋਂ ਜਾਣੇ ਰਲ ਬੈਠੇ ਨੇ। ਗੁਰਸਿੱਖ ਪੁੱਛਦਾ ਹੈ ਆਦਮ ਤੇਰੇ ਚਿਹਰੇ ਤੇ ਕਦੀ ਖੇੜਾ ਨਹੀਂ ਦੇਖਿਆ। ਆਦਮ ਕਹਿਣ ਲੱਗਾ ਮਿੱਤਰਾ ਤੇਰੇ ਕੋਲੋਂ ਕੋਈ ਵੀ ਗੱਲ ਮੈਂ ਛੁਪਾਉਂਦਾ ਨਹੀਂ। ਰੱਬ ਨੇ ਸੁੱਖ ਤੇ ਬਹੁਤ ਦਿੱਤੇ ਨੇ ਪਰ ਇਹਨਾਂ ਸੁੱਖਾਂ ਨੂੰ ਸਾਂਭਣ ਵਾਲਾ ਕੋਈ ਨਹੀਂ। ਮੈਂ ਤੇ ਸੋਚ ਲੈਂਦਾ ਹਾਂ ਉਹ ਜਾਣੇ ਜਿਵੇਂ ਰੱਬ ਦੀ ਮਰਜ਼ੀ ਪਰ ਜਦੋਂ ਘਰ ਵਾਲੀ ਬੈਰਾਗ ਕਰਦੀ ਏ ਮੇਰਾ ਵੀ ਮਨ ਡੋਲ ਜਾਂਦਾ ਏ। ਸਾਰੇ ਪੀਰ ਫਕੀਰ ਤੇ ਆਏ ਨੇ ਕੋਈ ਵੀ ਦਰ ਛੱਡਿਆ ਨਹੀਂ ਕਿਧਰੋਂ ਵੀ ਮੈਨੂੰ ਖੈਰ ਨਹੀਂ ਪਈ। ਗੁਰਸਿੱਖ ਕਹਿਣ ਲੱਗਾ ਆਦਮ ਇੱਕ ਥਾਂ ਐਸਾ ਏ ਜਿਸ ਵਰਗਾ ਦੂਜਾ ਕੋਈ ਨਹੀਂ ਥਾਂ। ਜਿੱਧਰ ਨੂੰ ਟੁਰਿਆ ਇੱਕ ਇੱਕ ਕਦਮ ਲੇਖੇ ਵਿੱਚ ਲੱਗਦਾ ਏ। ਆਦਮ
तू दातां दी गल करदा है। उत्थे ते सरदालुआं ने सेवा करके दाते नूं भी पा लिया। वो है मेरे गुरु रामदास महाराज जी दी नगरी, डिठे सबे थाब नहीं तुलजेहा। दर दर ते पटक के थक चुके आदम दे कन्नी, जदों ए बैराग मई तुना पईयां ते मन नूं ठंडक जई महसूस होई। उसदा जी करदा है वो उस स्थान दे दर्शना लई उडारी मार जाए। गुरु रामदास जी दे घर दी सोभा सुन के मन विच अजीब जई खिच पई, कुछ आस भी बज गई। चाई चाई अपने घर नूं टुरिया जांदा है। घर दे अगे जा के बड़ी खुशी भरे लहजे दे नाल अपनी पत्नी नूं आवाज देंदा है। वो दरवाजा खोल दिए, अपने पति दे चेहरे ते खेड़ा देख के पुछ दिए, अज की मिल गया है एडे खुश। कहंदा है पलिए, अज ओ मिलिया है जो कदी नहीं मिलिया, अज मैनू सुखां दी नगरी दा राह मिल गया है। बहुते सवाल ना कर, छेती कर, आपां टुर चलिए, डिठे सबे थाव नहीं तुदजेहा। चल छेती टुर चलिए। इस बेचारी नूं कुछ समझ ते नहीं आया, पर ए आदम दियां खुशियां विच कुछ बिघन नहीं पाउणा चाहुंदी। छेती नाल सब कुछ समेट के कपड़ियां दी गंढ बन लईए, कहंदीए चलो चलिए। दोनों जाने गुरु रामदास जी दी नगरी वल नूं टुर पए ने। मुख दे विचों तन गुरु रामदास, तन गुरु रामदास कहंदे जांदे। मंजलो मंजली टुरदे टुरदे पुज गए ने। चार कदम होर अगां पुटे ने, दो चार पौड़ियां थले उतरदे ने। ए है गुरु रामदास जी दा घर। मन विच अजीब जई शो प्राप्त होई ते मनन विच अंतां दी निम्रता भी आई। इधर उधर तकिया, संगतां इट्टां मिट्टी दे टोकरे चुकी सेवा कर रहीआं। आओ सामने एक पासे थड़े दे उपर गुरु रामदास बैठे ने, अपने पवित्र बचना नाल संगतां नूं निहाल कर रहे ने। बहुत सारियां संगतां बैठियां झूम रहीआं ने, ये भी पिछे जा के बैठ जांदे। सतगुरां दे बचना ने मन दे विच आनंद पैदा कर दिता है। अज इन्हां ने मन विच धार लिया, ये दर छड के असी किधरे नहीं जाना। इत्थे ही रह के किरत करांगे, बाकी दा समा संगतां दी टहल सेवा विच लावांगे। अज तो ही आदम ने लंगर दे विच लकड़ां दी जिम्मेवारी अपने सिर लै लई। रहण वास्ते नगरी दे विच कखां दी झुग्गी बना लईए। हर रोज दोनों जाने जंगल नूं जांदे, दो लकड़ां दियां पंडां लै के आंदे। एक पंड लंगर विच पा देंदे ने ते एक पंड लकड़ां दी बाजार विच बेच के प्रशादे जोगे पैसे कमा लैंदे ने। सर्दी दी रुत्ते अज ठंड भी कहर दी पै रही है। अज गुरु रामदास महाराज जी दे दरबार विच बहुत संगतां आईयां ने, क्योंकि सतसंगीओ ओ समा अजे गुरु रामदास महाराज जी दी नगरी दी उसारी हो रही सी। सारियां संगतां दे रहण वास्ते प्रबंध ना हो सकिया। कईयां नूं बाहर ठंड विच ही रात कटनी पैनी। आदम ए सारा कुछ देखिया ते अपने घर जांदा है। जाके अपनी घरवाली नूं कहंदा है, अज लकड़ां दी पंड बेची ना,
ਅੱਜ ਜਿੰਨੀਆਂ ਘਰ ਵਿੱਚ ਵੀ ਲੱਕੜਾਂ ਪਈਆਂ ਨੇ ਨਾ, ਅੱਜ ਸਾਰੀਆਂ ਸੇਵਾ ਵਿੱਚ ਪਾਣੀਆਂ ਨੇ। ਕਹਿਣ ਲੱਗੀ, ਕਾਹਦੇ ਵਾਸਤੇ? ਆਦਮ ਕਹਿੰਦਾ ਏ, ਭਲੀਏ ਸਾਰਾ ਕੁਝ ਤੇ ਛੱਡ ਆਏ, ਫਿਰ ਇਹਨਾਂ ਲੱਕੜਾਂ ਦੇ ਨਾਲ ਮੋਹ ਕਾਹਦਾ? ਸੰਗਤਾਂ ਬਹੁਤ ਆਈਆਂ ਨੇ, ਰਾਤ ਨੂੰ ਠੰਡ ਵੀ ਵੱਧ ਜਾਏਗੀ। ਰਾਤ ਪਈ, ਦੋਨੋਂ ਜਾਣੇ ਲੱਕੜਾਂ ਦੀਆਂ ਪੰਡਾਂ ਸਿਰ ਤੇ ਚੁੱਕ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਪਹੁੰਚ ਜਾਂਦੇ ਨੇ। ਜਿੱਥੇ ਜਿੱਥੇ ਵੀ ਸੰਗਤਾਂ ਬੈਠੀਆਂ ਨੇ, ਲੱਕੜਾਂ ਦੀ ਢੇਰੀ ਲਾ ਕੇ ਅੱਗ ਜਲਾ ਦਿੰਦੇ ਨੇ। ਸਾਰੀ ਰਾਤ ਸੇਵਾ ਚੱਲਦੀ ਰਹੀ। ਅੰਮ੍ਰਿਤ ਵੇਲਾ ਹੋਇਆ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੀ ਸੰਗਤਾਂ ਦਾ ਬਹੁਤ ਫਿਕਰ ਹੈ, ਠੰਡ ਵਿੱਚ ਰਾਤ ਕਿਵੇਂ ਲੰਘੀ ਹੋਵੇਗੀ। ਸਤਿਗੁਰੂ ਵੇਖਣ ਵਾਸਤੇ ਆਏ। ਮਹਾਰਾਜ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਜਿੱਥੇ ਵੀ ਸੰਗਤਾਂ ਬੈਠੀਆਂ ਨੇ, ਅੱਗ ਦੀ ਧੂਣੀ ਚੱਲ ਰਹੀ ਹੈ। ਦਾਤਾ ਜੀ ਸੰਗਤਾਂ ਕੋਲੋਂ ਪੁੱਛਦੇ ਨੇ, ਰਾਤ ਕਿਵੇਂ ਲੰਘੀ ਏ? ਸੰਗਤਾਂ ਕਹਿੰਦੀਆਂ ਨੇ, ਸਤਿਗੁਰੂ ਬਹੁਤ ਸੁੱਖ ਦੀ। ਇੱਕ ਪ੍ਰੇਮੀ ਸਤਿਗੁਰਾਂ ਨੂੰ ਹੱਥ ਜੋੜ ਕੇ ਕਹਿੰਦਾ ਏ, ਮਹਾਰਾਜ ਇੱਕ ਪਤੀ ਪਤਨੀ ਦੋਨੋਂ ਜਾਣੇ ਸਾਰੀ ਰਾਤ ਸੰਗਤ ਦੀ ਬਹੁਤ ਹੀ ਸੇਵਾ ਕਰਦੇ ਰਹੇ। ਮੈਂ ਦੇਖਿਆ ਏ, ਜਦੋਂ ਸੰਗਤਾਂ ਸੌ ਜਾਂਦੀਆਂ ਸਨ, ਨਿੱਘ ਦੇ ਨਾਲ ਸੰਗਤਾਂ ਦੀ ਮੁੱਠੀ ਚਾਪੀ ਵੀ ਕਰਦੇ ਸਨ। ਸਤਿਗੁਰੂ ਸੁਣ ਕੇ ਖੁਸ਼ ਹੁੰਦੇ ਨੇ, ਪੁੱਛ ਕਰਦੇ ਨੇ, ਵੀ ਉਹ ਕੌਣ ਨੇ? ਕੋਲ ਖਲੋਤੇ ਸੇਵਾਦਾਰ ਨੇ ਦੱਸਿਆ, ਮਹਾਰਾਜ ਉਸਦਾ ਨਾਮ ਆਦਮ ਹੈ। 6 ਮਹੀਨਿਆਂ ਤੋਂ ਦੋਨੋਂ ਜਾਣੇ ਪਤੀ ਪਤਨੀ ਬਹੁਤ ਸੇਵਾ ਕਰਦੇ ਨੇ, ਪਿਆਰ ਵਿੱਚ ਭਿੱਜ ਕੇ ਸੇਵਾ ਕਰਦੇ ਨੇ। ਦਾਤਾ ਜੀ ਆਹ ਸਾਹਮਣੇ ਬੈਠੇ ਨੇ। ਗਰੀਬ ਨਵਾਜ ਦਾਤਾ ਗੁਰੂ ਰਾਮਦਾਸ ਜੀ ਕੀ ਤੱਕਦੇ ਨੇ। ਆਦਮ ਸੰਗਤਾਂ ਦੇ ਇਸ਼ਨਾਨ ਵਾਸਤੇ ਪਾਣੀ ਗਰਮ ਕਰ ਰਿਹਾ ਹੈ। ਕੋਲ ਬੈਠੀ ਇਸਦੀ ਪਤਨੀ ਸੰਗਤਾਂ ਦੇ ਜੂਠੇ ਭਾਂਡੇ ਮਾਂਜ ਰਹੀ ਏ। ਸਤਿਗੁਰੂ ਦੂਰੋਂ ਹੀ ਤੱਕ ਕੇ ਰਹਿਮਤ ਭਰੀ ਨਜ਼ਰ ਮਾਰ ਕੇ ਚਲੇ ਗਏ ਤੇ ਕਹਿੰਦੇ ਨੇ, ਇਹੀ ਸੱਚਾ ਪਿਆਰ ਹੈ, ਇਹ ਸੱਚਾ ਪਿਆਰ ਹੈ। ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ। ਸਮਾਪਤੀ ਉਪਰੰਤ ਗੁਰੂ ਰਾਮਦਾਸ ਜੀ ਕਹਿੰਦੇ ਨੇ, ਆਦਮ ਇੱਧਰ ਆ। ਸਤਿਗੁਰਾਂ ਦੇ ਮੁੱਖ ਚੋਂ ਆਪਣਾ ਨਾਮ ਸੁਣ ਕੇ ਅੱਖਾਂ ਵਿੱਚੋਂ ਨੀਰ ਵਹਿ ਆਇਆ। ਦੋਨੋਂ ਹੱਥ ਜੋੜ ਕੇ, ਨਾਲ ਘਰਵਾਲੀ ਵੀ ਹੈ, ਸਤਿਗੁਰਾਂ ਦੇ ਅੱਗੇ ਜਾ ਖਲੋਂਦੇ। ਸਤਿਗੁਰੂ ਕਹਿੰਦੇ, ਤੇਰੀ ਸੇਵਾ ਥਾਂ ਪਈ, ਕੁਝ ਮਨ ਦੇ ਵਿੱਚ ਇੱਛਾ ਹੈ ਤੇ ਮੰਗ ਲੈ। ਦਾਤਾ ਜਦੋਂ ਦੇ ਤੁਹਾਡੇ ਘਰ ਆਏ ਹਨ, ਇੱਛਾਵਾਂ ਮੁੱਕ ਗਈਆਂ ਨੇ, ਹੁਣ ਤੇ ਕਿਰਪਾ ਕਰੋ, ਰਹਿੰਦੇ ਸਵਾਸ ਤੁਹਾਡੀ ਸੇਵਾ ਵਿੱਚ ਹੀ ਲੱਗ ਜਾ। ਪਿਆਰਿਓ, ਸਤਿਗੁਰੂ ਜਿਨ੍ਹਾਂ ਤੇ ਟੁੱਟਦੇ ਨੇ ਨਾ, ਉਹਨਾਂ ਨੂੰ ਆਵਾਜ਼ਾਂ ਮਾਰ ਕੇ ਦਿੰਦੇ ਨੇ। ਗੁੱਜੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁੱਠਾ ਕਿੰਨੀ ਦਾਤ। ਪਰ ਆਦਮ ਦੀ ਘਰਵਾਲੀ ਹੱਥ ਜੋੜ ਕੇ ਖਲੋਤੀ ਏ, ਕਹਿੰਦੀ ਏ, ਮਹਾਰਾਜ ਸਾਡੀ ਔਲਾਦ ਨਹੀਂ, ਮੇਰਾ ਵੀ ਜੀ ਕਰਦਾ ਏ, ਮੇਰੀ ਵੀ ਗੋਦੀ ਵਿੱਚ ਲਾਲ ਖੇਡੇ। ਬੱਚਿਆਂ ਬਗੈਰ ਮਾਪੇ ਵੀ ਰੁੱਲ ਜਾਂਦੇ ਨੇ, ਉਮਰ ਵੀ ਵਡੇਰੀ ਹੋ ਜਾਵੇਗੀ, ਸਾਨੂੰ ਬੁੱਢਿਆਂ ਨੂੰ ਕੌਣ ਸਾਂਭੇਗਾ? ਦਾਤਾ ਜੀ ਜੇ ਤੁੱਠੇ ਹੋ ਤੇ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਗੁਰੂ ਰਾਮਦਾਸ ਮਹਾਰਾਜ ਰਹਿਮਤ ਦੇ ਘਰ ਵਿੱਚ ਆਏ, ਕਹਿਣ ਲੱਗੇ, ਤੁਹਾਡੇ ਘਰ ਪੁੱਤਰ ਹੋਵੇਗਾ। ਆਦਮ ਹੱਥ ਜੋੜ ਕੇ ਕਹਿੰਦਾ ਏ, ਮਹਾਰਾਜ ਮੇਰੀ ਵੀ ਸੁਣ ਲਓ, ਜੇ ਪੁੱਤਰ ਬਖਸ਼ਣਾ ਏ ਇਹੋ ਜਿਹਾ ਬਖਸ਼ਿਓ, ਜੇ ਮੇਰੀ ਸੇਵਾ ਵਿੱਚ ਕੋਈ ਕਮੀ ਰਹਿ ਜਾਵੇ ਉਹ ਪੂਰੀ ਕਰ ਦੇਵੇ, ਤੁਹਾਡੇ ਘਰ ਦਾ ਅਣਥੱਕ ਸੇਵਾਦਾਰ ਹੋ। ਗੁਰੂ ਰਾਮਦਾਸ ਜੀ ਬਹੁਤ ਖੁਸ਼ ਹੋਏ, ਕਹਿੰਦੇ, ਆਦਮ ਤੇਰੇ ਘਰ ਜਿਹੜਾ ਬਾਲਕ ਜਨਮ ਲਏਗਾ ਨਾ, ਉਹ ਮੇਰਾ ਬਹੁਤ ਹੀ ਪਿਆਰਾ ਸਿੱਖ ਹੋਏਗਾ।
ਅਨੇਕਾਂ ਦਾ ਉਧਾਰ ਕਰੇਗਾ, ਵੱਡੀ ਵੰਸ਼ ਵਾਲਾ ਹੋਏਗਾ। ਉਹਨੂੰ ਪਿਆਰ ਨਾਲ ਪਾਲੀ, ਉਹਦਾ ਨਾਮ ਭਗਤੂ ਰੱਖੀ, ਸਾਡਾ ਭਗਤੂ ਤੇਰਾ ਨਾਮ ਦੁਨੀਆ ਵਿੱਚ ਰੋਸ਼ਨ ਕਰ ਦੇਵੇਗਾ। ਸਤਸੰਗੀਓ, ਕੁਝ ਹੀ ਸਮਾਂ ਪਾ ਕੇ ਇਹਦੇ ਘਰ ਭਗਤੂ ਦਾ ਜਨਮ ਹੋਇਆ। ਇਸ ਭਗਤੂ ਨੇ ਸੱਤਵੇਂ ਪਾਤਸ਼ਾਹ ਤੱਕ ਗੁਰੂ ਘਰ ਦੀ ਬਹੁਤ ਹੀ ਸੇਵਾ ਕੀਤੀ ਅਤੇ ਸਤਸੰਗੀਓ, ਇਸੇ ਦੀ ਵੰਸ਼ ਵਿੱਚੋਂ ਰਾਜਾ ਦੇਸੂ ਨੇ ਕੈਂਥਲ ਦੀ ਰਿਆਸਤ ਬਣਾਈ ਅਤੇ ਇਸੇ ਦੇ ਪੋਤਰੇ ਰਾਜਾ ਉਦੇ ਸਿੰਘ ਨੇ ਕਵੀ ਸੰਤੋਖ ਸਿੰਘ ਨੂੰ ਆਪਣੇ ਕੋਲ ਰੱਖ ਕੇ ਸੂਰਜ ਪ੍ਰਕਾਸ਼ ਅਤੇ ਹੋਰ ਕਈ ਇਤਿਹਾਸਿਕ ਗ੍ਰੰਥ ਲਿਖਵਾਏ। ਇਹ ਸਾਰੀਆਂ ਬਖਸ਼ਾਂ ਅਤੇ ਰਹਿਮਤਾਂ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਹਨ। ਇਸੇ ਲਈ ਅਸੀਂ ਹਰ ਰੋਜ਼ ਅਰਦਾਸ ਦੇ ਵਿੱਚ ਇਹ ਤਰਲਾ, ਇਹ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਬਖਸ਼ੋ। ਉਹ ਰੂਹਾਂ ਭਾਗਾਂ ਵਾਲੀਆਂ ਨੇ, ਕਰਮਾਂ ਵਾਲੀਆਂ ਨੇ, ਜਿਹੜੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਵਿੱਚ ਜਾ ਕੇ ਆਨੰਦ ਲੈਂਦੀਆਂ ਨੇ, ਗੁਰੂ ਮਹਾਰਾਜ ਜੀ ਦੀ ਵਸਾਈ ਨਗਰੀ ਦੇ ਦਰਸ਼ਨ ਕਰਦੀਆਂ ਨੇ, ਨਾਮ ਜਪਦੀਆਂ ਨੇ ਉੱਥੇ ਜਾ ਕੇ। ਬਾਬਾ ਆਨੰਦ ਸਿੰਘ ਜੀ ਬਚਨ ਕਰਦੇ ਸਨ, ਜੇ ਧਰਤੀ 'ਤੇ ਮਾਲਕ ਦੀ ਦਰਗਾਹ ਦੇ ਦਰਸ਼ਨ ਕਰਨੇ ਹੋਣ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੋ। ਡਿੱਠੇ ਸਭੇ ਥਾ ਨਹੀਂ ਤੁਧ ਜਿਹਾ, ਇਸ ਧਰਤੀ ਦੇ ਉੱਪਰ ਦੂਜਾ ਕੋਈ ਵੀ ਇਹੋ ਜਿਹਾ ਸਥਾਨ ਨਹੀਂ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਇਹ ਨਗਰੀ ਤੁਸੀਂ ਆਪ ਵਸਾਈ ਹੈ। ਇਹ ਬਚਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨੇ, ਪੁਸ਼ਤਤੀ ਕਰ ਰਹੇ ਨੇ ਤੀਸਰੀ ਕੰਪਨੀ ਦੇ ਮਾਲਕ ਸ੍ਰੀ ਗੁਲਸ਼ਨ ਕੁਮਾਰ ਜੀ, ਦਰਸ਼ਨ ਕੁਮਾਰ ਜੀ, ਜਿਨ੍ਹਾਂ ਦਾ ਉਪਰਾਲਾ ਸਦਕਾ ਆਪਾਂ ਘਰ ਵਿੱਚ ਬੈਠ ਕੇ ਸਤਿਗੁਰਾਂ ਦੀ ਗੁਰਬਾਣੀ ਦਾ ਰਸ ਮਾਣਦੇ ਹਾਂ, ਉਹਨਾਂ ਦਾ ਧੰਨਵਾਦ ਹੈ। ਆਓ ਮਨ ਬਿਰਥੀਆਂ ਜੋੜੀਏ, ਕਰੀਏ ਸ਼ਬਦ ਵਿੱਚੋਂ ਗੁਰੂ ਦੇ ਦਰਸ਼ਨ। ਡਿੱਠੇ ਸਭੇ ਥਾਬ ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ।
नहीं तुझे जे